ਸਾਰੇ ਧਰਮਾਂ ਦੇ ਜਿਹੜੇ ਕਿ ਪ੍ਰਮੁੱਖ ਹੋਏ ਨੇ, ਆਪਾਂ ਇਹ ਕਹਿ ਸਕਦੇ ਕਿ ਪੀਰ ਹੋਏ ਨੇ, ਉਹਨਾਂ ਵੱਲੋਂ ਜੋ ਜੋ ਕਿਹਾ ਗਿਆ ਹੈਗਾ, ਉਹਨਾਂ ਤੱਥਾਂ ਦੇ ਆਧਾਰ ਤੇ ਇਹ ਜਿਹੜੀ ਬੁੱਕ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ ਗਿਆ ਹੈਗਾ। ਸੋ ਉਹਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਸੋ ਸਾਡੇ ਜਿਹੜੇ ਗੈਸਟ ਨੇ, ਮੈਨੂੰ ਲੱਗਦਾ ਕਿ ਉਹਨਾਂ ਨੂੰ ਥੋੜਾ ਸਮਾਂ ਲੱਗ ਰਿਹਾ ਹੈਗਾ, ਪਰ ਕੋਈ ਗੱਲ ਨਹੀਂ, ਅਸੀਂ ਉਹਨਾਂ ਨਾਲ ਗੱਲਬਾਤ ਜਿਹੜੀ ਹੈਗੀ ਇਸ ਬੁੱਕ ਦੇ ਬਾਰੇ ਜ਼ਰੂਰ ਕਰਾਂਗੇ। ਸੋ ਗੁਰਪ੍ਰੀਤ, ਇੱਕ ਗੱਲ ਮੈਂ ਜ਼ਰੂਰ ਜੀ, ਸੋ ਜੀ ਸਾਡੇ ਲੱਗਦਾ ਸਾਡੇ ਗੈਸਟ ਜਿਹੜੇ ਹੈਗੇ ਆ ਉਹ ਜੁਆਇਨ ਕਰ ਚੁੱਕੇ ਆ। ਸੋ ਹਰਕੋਮਲ ਸਿੰਘ ਜੀ, ਤੁਹਾਨੂੰ ਅਸੀਂ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਅਸੀਂ ਸਵਾਗਤ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ। ਤੇ ਜਿਹੜੀ ਤੁਸੀਂ ਬੁੱਕ ਲਿਖੀ ਹੈਗੀ ਆ ਮੰਬਲਸ 13, ਸੋ ਇਸ ਬੁੱਕ ਬਾਰੇ ਮੈਂ ਥੋੜਾ ਬਹੁਤ ਜਿੰਨਾ ਕੁ ਮੈਂ ਜਾਣਕਾਰੀ ਹੈਗੀ ਆ ਉਹਦੇ ਬਾਰੇ ਮੈਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਪਰ ਇਸ ਬੁੱਕ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਜਾਣਕਾਰੀ ਹੈਗੀ ਆ ਤੁਸੀਂ ਦਿੱਤੀ ਹੈਗੀ ਆ, ਵੱਖ-ਵੱਖ ਜਿਹੜੇ ਕਿ ਅਸੀਂ ਇਹ ਕਹਿੰਦੇ ਕਿ ਉਦਾਹਰਨਾਂ ਦੇ ਕੇ ਤੁਸੀਂ ਐਕਸਪਲੇਨੇਸ਼ਨ ਜਿਹੜੀ ਦਿੱਤੀ ਹੈਗੀ ਆ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਐਕਸਪਲੇਨ ਕੀਤਾ ਹੈਗਾ। ਕਿਉਂਕਿ ਇਸ ਟਾਈਮ ਅਸੀਂ ਕਹਿੰਦੇ ਹੈਗੇ ਕਿ ਕਰੋਨਾ ਵਾਇਰਸ ਕਰਕੇ ਜਿੱਥੇ ਸਾਡੇ ਜਿਹੜਾ ਮਾਈਂਡ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਹੁੰਦਾ, ਸੋ ਨੈਗੇਟਿਵਿਟੀ ਹੋ ਜਾਂਦੀ ਹੈ, ਤਾਂ ਉਹਦੇ ਤੋਂ ਅਸੀਂ ਕਿਵੇਂ ਰਿਕਵਰ ਕਰ ਸਕਦੇ ਹਾਂ, ਉਹ ਵੀ ਤੁਸੀਂ ਮੈਂਸ਼ਨ ਕੀਤਾ ਹੈਗਾ ਬੁੱਕ ਦੇ ਵਿੱਚ। ਸੋ ਕਾਫੀ ਵਧੀਆ ਬੁੱਕ ਤੁਸੀਂ ਲਿਖੀ ਹੈਗੀ ਆ। ਸੋ ਸਭ ਤੋਂ ਪਹਿਲਾਂ ਤਾਂ ਇਹਦੇ ਬਾਰੇ ਤੁਸੀਂ ਦੱਸੋ। ਥੈਂਕ ਯੂ, ਤੁਹਾਡਾ ਧੰਨਵਾਦ। ਬੇਸਿਕਲੀ ਇਹ ਬੁੱਕ ਹੈਗੀ ਆ ਮੰਬਲਸ। ਬੁੱਕ ਦਾ ਇੱਥੇ ਦੱਸਦੀ ਆ ਹੁਣ ਤੁਹਾਨੂੰ ਸਕਰੀਨ ਤੇ। ਮਾਈਂਡ, ਇਹਦਾ ਮਤਲਬ ਹੈਗਾ ਮੰਬਲਸ 13। ਇਹ ਥੋੜਾ ਐਕਸਪਲੇਨ ਕਰ ਦਿੰਦਾ। ਇਹ ਹੈਗਾ ਮਾਈਂਡ ਯੂਨੀਫਾਈਡ, ਮਨ ਤੁਹਾਡਾ ਇਕੱਠਾ ਚਾਹੀਦਾ ਹੁਣ ਯੋਗ ਸਮਾਜੀ ਧਰਤੀ ਤੇ। ਮੈਟਰ ਬਾਡੀ, ਤੁਹਾਡੀ ਬਾਡੀ ਤੁਹਾਨੂੰ ਸਰੀਰ ਮੈਟਰ ਕਰਦਾ, ਤਾਂ ਮੈਟਰ ਦਾ ਬਣਾਇਆ ਆ। ਤਾਂ ਇਹ ਤੀਜੀ ਪਾਰਟ ਹੈਗਾ ਜਿਹੜੀ ਆਤਮਾ ਆ, ਲਾਈਫ ਐਵਰਲਾਸਟਿੰਗ। ਮੈਂ ਇਹਨੂੰ ਸੈਲਫ ਕਹਿਤਾ, ਉਦਾਂ ਤੁਸੀਂ ਕਹਿ ਸਕਦੇ ਸਪਿਰਿਟ, ਆਤਮਾ, ਬੀਇੰਗ। 13 ਪ੍ਰਮਾਤਮਾ ਦਾ ਨੰਬਰ ਆ। ਇਹਦੀ ਜਿਹੜੀ ਈਸਟ ਵਿੱਚ ਕਹਿੰਦੇ ਹੁੰਦੇ ਆ 13 13 13, ਪਰ ਜਿੱਦਾਂ ਵੈਸਟ ਵਿੱਚ ਜਿੱਦਾਂ ਇਹਨੂੰ ਕਹਿੰਦੇ ਹੁੰਦੇ, ਇੰਨਾ ਸਪੋਰਟ ਨਹੀਂ ਕਰਦੇ। ਸੋ ਇਹ ਮੇਨ ਚੀਜ਼ ਹੈਗੀ ਆ। ਤੇ ਇਹਦੇ ਉੱਪਰ ਜਿਹੜਾ ਇਨਫਿਨਿਟੀ ਹੈਗੀ ਆ, ਸੌਰੀ ਜੀ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ, ਤੁਹਾਡੀ ਜਿਹੜੀ ਬੁੱਕ ਹੈਗੀ ਉਹ ਸਾਡੇ ਦਰਸ਼ਕਾਂ ਨੂੰ ਕਲੀਅਰਲੀ ਦੇਖ ਨਹੀਂ ਰਹੀ। ਜੇ ਤੁਸੀਂ ਕੈਮਰਾ ਥੋੜਾ ਜਿਹਾ ਮੂਵ ਕਰ ਲਓ ਤਾਂ ਜੋ ਜਿਹੜੀ ਬੁੱਕ ਹੈਗੀ ਆ ਉਹ ਦੇਖ ਸਕਣ, ਉਹਦਾ ਟਾਈਟਲ ਤੇ ਕਿਵੇਂ ਤੁਸੀਂ ਕੀ ਉਹਦੇ ਵਿੱਚ ਲਿਖਿਆ ਹੈਗਾ। ਸੋ ਇਹ ਤੁਸੀਂ ਜੇ ਥੋੜਾ ਆਪਣਾ ਕੈਮਰਾ ਮੂਵ ਕਰ ਸਕਦੇ ਆ, ਸੋ ਉਹਨਾਂ ਨੂੰ ਕਲੀਅਰਲੀ ਦੇਖ ਜਾਏਗਾ ਜੀ। ਜੀ ਹਰਕੋਮਲ ਸਿੰਘ ਜੀ, ਤੁਹਾਨੂੰ ਆਵਾਜ਼ ਜਿਹੜੀ ਹੈਗੀ ਮੇਰੀ ਆ ਰਹੀ ਹੈ? ਆ ਰਹੀ ਹੈ, ਹਾਂਜੀ। ਬੁੱਕ, ਹਾਂਜੀ ਦੱਸੋ। ਹਾਂਜੀ ਜੀ ਬਿਲਕੁਲ ਜੀ, ਜੀ ਹੁਣ ਠੀਕ ਹੈ। ਹਾਂਜੀ ਹੁਣ ਠੀਕ ਹੈ। ਹਾਂਜੀ ਹਾਂਜੀ। ਸੋ ਇਹ ਜਿਹੜੀ ਬੁੱਕ ਦੇ ਉੱਪਰ ਤੁਸੀਂ NHS ਮੰਬਲਸ 13 ਲਿਖਿਆ ਹੈਗਾ, ਸੋ NHS ਦਾ ਕੀ ਰਿਲੇਸ਼ਨ ਹੈਗਾ ਇਹਦੇ ਵਿੱਚ ਦੇ ਨਾਲ? ਇਹ ਜਿਹੜਾ NHS ਹੈਗਾ ਆ, ਇਹ ਜਿਹੜੇ ਐਕਚੁਅਲ ਇਹ ਸੁਪਰ ਹੀਰੋ ਆ ਜਿਹੜੇ NHS ਆ, ਸਾਰੀ ਸਾਡੀ ਲੁੱਕ ਆਫਟਰ ਕਰਦੇ ਆ। NHS ਵਰਕਰਸ ਆ, ਇਹਨਾਂ ਨੇ ਬਹੁਤ ਮਦਦ ਕੀਤੀ ਹੈ ਦੁਨੀਆ ਤੇ। ਇਹਨੇ ਆਪਣੀ ਪੂਰੀ ਜਾਨ ਦਿੱਤੀ ਹੋਈ ਆ। ਕਰੋਨਾ ਵਾਇਰਸ ਇਹ ਕੈਚ ਕਰ ਲੈਂਦੇ ਆ। ਸੋ ਮੈਂ ਸੋਚਿਆ ਸੀਗਾ ਬੁੱਕ ਤਾਂ ਲਿਖ ਸਕਦੇ ਆ, ਪਰ ਇਹਦੀ ਮਤਲਬ ਕੀ ਆ, ਤੁਸੀਂ ਕੋਈ ਚੰਗਾ ਕੰਮ ਭਲਾ ਕਰੋ ਦੁਨੀਆ ਦਾ। ਹੁਣ ਇਹ ਇੰਨੀ ਇਹਨਾਂ ਨੇ ਆਪਣੀ ਜਾਨ ਪਛਾਈ ਹੈ ਜਿੱਦਾਂ NHS ਨੇ। ਸੋ ਮੈਂ ਸੋਚਿਆ ਸੀਗਾ ਬੁੱਕ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਬੁੱਕ ਲਿਖੋ, ਕਿਰਪਾ ਦੇ ਨਾਲ, ਉਹਦਾ ਹੀ ਆ ਸਾਰਾ ਕੁਛ। ਤਾਂ ਫਿਰ ਬੁੱਕ ਲਿਖੀ ਸੀਗੀ ਮੰਬਲਸ 13। ਇਹ ਮਾਈਂਡ ਬਾਡੀ ਸਪਿਰਿਟ ਦੀ ਬੁੱਕ ਆ। ਤਾਂ ਸਾਰੀ ਇਹਨਾਂ ਦੀ ਉਸਤਤ ਆ। ਇਹਨਾਂ ਨੂੰ ਬੇਸਿਕਲੀ ਜਿਹੜੇ ਵਰਕਰ ਆ, ਖੁਦ ਵਰਕਰ, ਜਿਹੜੀ ਨੈਸ਼ਨਲ ਹੈਲਥ ਸਰਵਿਸ, ਉਹਨਾਂ ਨੇ ਲਈ ਪੈਸੇ, ਜਿਹੜੇ ਇਹਦੇ ਪੈਸੇ ਫੰਡ ਰੇਜ਼ ਕਰਨ ਨੂੰ ਇਹ ਬੁੱਕ ਬੇਸਿਕ ਹੈਗੀ ਆ £9.99। ਤਾਂ ਇਹ ਬੁੱਕ ਦੇ ਮਿਨੀਮਮ 7 ਪਾਉਂਡ ਜਿਹੜੇ ਇਹਦੀ ਸਾਰੀ ਪ੍ਰੋਫਿਟ ਜਾਣੇ ਹੈਗੇ ਆ NHS ਟਰਸਟ ਚੈਰਿਟੀਜ਼, ਬਰਮਿੰਗਮ, ਕਈ ਵੂਵਰਹੈਂਪਟਨ, ਲੈਸਟਰ, ਕੋਵੈਂਟਰੀ, ਲੰਡਨ। ਇਹਦਾ ਮਤਲਬ ਹੈਗਾ ਜਿਹੜੇ ਇਹ ਕੰਮ ਕਰਦੇ ਆ, ਜਿਹੜੇ ਕੰਮ ਇੱਥੇ ਕਰਦੇ ਆ ਵਰਕਰਸ, ਮੇਨ ਚੀਜ਼ ਵਰਕਰਸ ਤੇ ਆ। ਜਿਹੜੀ NHS ਗਵਰਨਮੈਂਟ ਫੰਡਡ ਉਹ ਤਾਂ ਠੀਕ ਆ, ਤੇ PPE ਉਹ ਵੀ ਠੀਕ ਆ। ਜਿਹੜੀ NHS ਹੁਣ ਜਿਹੜੇ ਕੰਮ ਕਰਦੇ 12-12 ਘੰਟੇ ਸ਼ਿਫਟਾਂ, NHS ਉਹ ਕੰਫਰਟ ਪੈਕ ਉਹਨਾਂ ਲਈ ਚਾਹੀਦੇ ਆ। ਤੇ ਜਿਹੜੇ ਹੁਣ ਆਪਣੇ ਫੈਮਲੀਆਂ ਦੇ ਨਾਲ ਮਿਲ ਨਹੀਂ ਸਕਦੇ, ਉਹਨਾਂ ਲਈ ਜਿੱਦਾਂ iPad ਸੋਚਦੇ ਸੀਗੇ, ਉਹਨਾਂ ਨਾਲ ਫਿਰ ਗੱਲਬਾਤ ਕਰ ਸਕਦੇ ਆ, ਵਿਚਾਰ ਕਰ ਸਕਦੇ ਆ। ਸੋ ਇਹ ਬਹੁਤ ਜ਼ਬਰਦਸਤ ਟਾਈਮ ਆ। ਬਹੁਤ ਇਹ ਕੰਟੈਂਪਲੇਸ਼ਨ ਦਾ ਵੀ ਟਾਈਮ ਬਹੁਤ ਆ। ਪਰਮਾਤਮਾ ਨੇ ਮੇਰਾ ਵਿਚਾਰ ਹੀ ਆ। ਤਾਂ ਇਹਨੇ ਜਿੱਦਾਂ ਪੋਜ਼ ਲਾਤੀ ਸਾਰੀ ਦੁਨੀਆ ਤੇ, ਤੁਸੀਂ ਸੋਚੋ, ਵਿਚਾਰ ਕਰੋ ਕੀ ਕੁਛ ਹੁੰਦਾ ਹੈ। ਮਟੀਰੀਅਲਿਜ਼ਮ ਜ਼ਿਆਦਾ ਹੋ ਗਿਆ,
ਮਾਇਆ ਦੀ ਸ਼ਕਤੀ ਜ਼ਿਆਦਾ ਹੋ ਗਈ ਆ। ਤਾਂ ਬੇਸਿਕਲੀ ਥੋੜਾ ਪੋਜ਼ ਤੇ ਰਿਫਲੈਕਟ ਕਰੋ, ਫੈਮਿਲੀ ਲਾਈਫ ਦੇਖੋ, ਆਪਣੀ ਜ਼ਿੰਦਗੀ ਦੇਖੋ, ਸਰੀਰ ਦੇਖੋ। ਤਾਂ ਇਹ ਬੁੱਕ ਲਿਖੀ ਆ ਮਾइंड बॉडी सोल। ਪਹਿਲਾ ਹਿੱਸਾ माइंड बॉडी सोल ਆ। ਇਹ ਤੋਂ ਬਾਅਦ ਹੂੰ। ਇਹਨੂੰ ਬੇਸਿਕਲੀ ਸਾਰੀ ਦੁਨੀਆ ਲਈ ਬਣਾਈ ਆ। ਸੋ ਜਿਹੜਾ ਦੂਜਾ ਪਾਰਟ ਹੈਗਾ ਉਹ ਹੈਗਾ ਵੈਰਾਈਟੀ ਆਫ ਟੌਪਿਕਸ। ਕਈ ਟੌਪਿਕਾਂ ਤੇ ਹੁਣ ਫਿਲਾਸਫੀ, ਰਿਲੀਜਨ ਕੰਪੇਅਰ ਵੀ ਕੀਤੇ ਆ, ਜਿੱਦਾਂ ਸਿੱਖੀ, ਕ੍ਰਿਸਚੀਅਨਿਟੀ ਤੇ ਬੁੱਧਿਜ਼ਮ। ਉਹਦਾ ਮੇਨ ਚੀਜ਼ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਲਸਟ, ਐਂਗਰ, ਗ੍ਰੀਡ, ਅਟੈਚਮੈਂਟ ਐਂਡ ਪ੍ਰਾਈਡ ਤਾਂ ਹੁੰਦੇ ਆ 5 ਚੀਜ਼ਾਂ। ਤਾਂ ਉਹਨਾਂ ਦੀ ਜਿਹੜੇ ਆਪੋਜ਼ਿਟ ਚੀਜ਼ਾਂ ਕੰਪੈਸ਼ਨ, ਹੰਬਲਨੈਸ, ਹਿਊਮਿਲਿਟੀ, ਇਹ ਮੇਨ ਇਦਾਂ ਫੋਕਸ ਆ। ਸੋ ਜਿਹੜੀ ਸਾਰੇ ਰਿਲੀਜਨ ਆ, ਸਾਰੀ ਚੀਜ਼ ਆ। ਤਾਂ ਜਿੱਦਾਂ ਸ੍ਰੀ ਨਾਨਕ ਦੇਵ ਜੀ ਦੀ ਬਹੁਤ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤਾ ਭਲਾ। ਉਹਦੀ ਜਿੱਦਾਂ ਬਹੁਤ ਉਹਦੀ ਫਿਲਾਸਫੀ ਤੇ ਤੁਰੇ ਆ ਬਹੁਤ। ਐਂਡ ਆਬਵੀਅਸਲੀ ਤੁਹਾਨੂੰ ਪਤਾ ਹੀ ਆ ਪਹਿਲੇ ਗੁਰੂ ਆ ਤਾਂ ਉਹਨਾਂ ਨੇ ਤੁਸੀਂ ਇਸ ਬੁੱਕ ਦੇ ਵਿੱਚ ਕੁਝ ਸਾਖੀਆਂ ਵੀ ਮੈਂਸ਼ਨ ਕੀਤੀਆਂ ਨੇ ਗੁਰੂ ਨਾਨਕ ਦੇਵ ਜੀ ਦੀਆਂ। ਸੋ ਉਹਨਾਂ ਨੂੰ ਉਦਾਹਰਨ ਵਜੋਂ ਤੁਸੀਂ ਜਿਹੜੇ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਵਧੀਆ ਤਰੀਕੇ ਨਾਲ ਤੁਸੀਂ ਹਰ ਚੀਜ਼ ਨੂੰ ਐਕਸਪਲੇਨ ਕੀਤਾ ਇਸ ਬੁੱਕ ਦੇ ਵਿੱਚ। ਤੇ ਇਹ ਫਸਟ ਬੁੱਕ ਹੈਗੀ ਆ ਤੁਹਾਡੀ ਜਿਹੜੀ ਕਿ ਤੁਸੀਂ ਲੋਕਡਾਊਨ ਤੋਂ ਪ੍ਰਭਾਵਿਤ ਹੋ ਕੇ ਲਿਖੀ ਹੈਗੀ ਆ, ਕਰੋਨਾ ਵਾਇਰਸ ਕਰਕੇ ਲਿਖੀ ਹੈਗੀ ਆ, ਜਾਂ ਫਿਰ ਪਹਿਲਾਂ ਵੀ ਤੁਸੀਂ ਕੋਈ ਬੁੱਕਸ ਲਿਖ ਚੁੱਕੇ ਹੋ? ਮੈਂ ਕਾਲਾ ਕੋਟ ਪਾਇਆ, ਤੁਸੀਂ ਦੇਖਦੇ ਆ, ਦੁਨੀਆ ਦੇਖਦੀ ਆ। ਇਹ ਲਫ਼ਜ਼ ਹੁੰਦਾ ਦੁਨੀਆ ਤੇ ਰੈਡ ਇੰਡੀਅਨ ਦਾ ਹੈਵ 1 foot in spirit, ਇੱਕ ਪੈਰ ਸਪਿਰਿਟ ਦੇ ਵਿੱਚ, ਇੱਕ ਪੈਰ ਦੁਨੀਆ 'ਚ। ਤੇ ਜਿਹੜੇ ਦੁਨੀਆ ਦਾ ਪੈਰ ਵਕੀਲੀ ਆ, ਮੈਂ ਵਕੀਲ ਆ ਖੁਦ। ਤਾਂ ਜਿਹੜਾ ਜਸਵੰਤ ਬੱਲਾ ਨਹੀਂ ਕਾਲਾ ਕੋਟ ਪਾਇਆ ਵਕੀਲ, ਹਾਸੇ ਦੀ ਮਖੌਲ 'ਚ, ਇਹ ਸਾਰੀ ਜਿੱਦਾਂ ਫਨ ਕੈਰੈਕਟਰ ਬਣਾਏ ਤੇ ਦੂਜਾ ਪੈਰ ਆਤਮਿਕ 'ਚ ਰੱਖੀ ਹੋਈ ਆ। ਸੋ ਇਹ ਜਿਹੜੀ ਮੇਨ ਸਿੱਖਿਆ ਸੀਗੀ, ਜਿਹੜੀ ਆ ਫਿਊਚਰ ਜਨਰੇਸ਼ਨ ਆ ਉਹਨੂੰ ਐਜੂਕੇਟ ਕਰਨ ਲਈ, ਉਹਨਾਂ ਨੂੰ ਪੁਸ਼ ਕਰਨ ਲਈ 3 ਚੀਜ਼ਾਂ ਇਹਦੇ ਵਿੱਚ ਆਉਂਦੀਆਂ ਖਾਸ। ਇੱਕ ਚੀਜ਼ ਹੈਗੀ ਆ ਜਿਹੜੇ ਸਾਡਾ ਧਰਮ ਆ, ਸਾਡੀ ਕਲਚਰ ਆ, ਉਹ ਬਹੁਤ ਇੰਪੋਰਟੈਂਟ ਆ। ਜਿਹੜੇ ਨਿਆਣੇ ਆ ਉਹ ਦੇ ਸ਼ੁੱਡ ਨਾਟ ਫੋਰਗੇਟ ਇਟ। ਇਹ ਜਿੱਦਾਂ ਬਹੁਤ ਖਾਸ ਚੀਜ਼ ਆ। ਹੁਣ ਮੈਂ ਬੁੱਕ ਤਾਂ ਇੱਕ ਓਂਕਾਰ ਤੋਂ ਸ਼ੁਰੂ ਕੀਤੀ ਹੋਈ ਆ, ਉਹਨੂੰ ਐਕਸਪਲੇਨ ਕਰ ਲਓ, ਕਹਿ ਲਓ ਮੰਤਰ ਹੋਵੇ, ਉਹ ਤੋਂ ਐਕਸਪਲੇਨ ਕਰਨ ਲਈ ਜਪਜੀ ਸਾਹਿਬ, ਉਹ ਤੋਂ ਬਾਅਦ ਆਬਵੀਅਸਲੀ ਸ੍ਰੀ ਗੁਰੂ ਗ੍ਰੰਥ ਸਾਹਿਬ, ਵਾਹਿਗੁਰੂ। ਸੋ ਇਹ ਜਿੱਦਾਂ ਮੇਨ ਚੀਜ਼ ਇਹ ਹੈਗੀ ਆ। ਤਾਂ ਜਿੱਦਾਂ ਜਿਹੜੀ ਦੁਨੀਆ ਆ ਉਹ ਜਿੱਦਾਂ ਇਹ ਪਾਸੇ ਲੱਗੇ, ਜਿੱਦਾਂ ਤੁਹਾਡੀ ਹਿਸਟਰੀ ਬਹੁਤ ਆ, ਸਿੱਖਾਂ ਦੀ ਹਿਸਟਰੀ ਬਹੁਤ ਆ, ਡੀਪ ਬਹੁਤ ਆ। ਤਾਂ ਇਹੀ ਧਰਮ ਆ ਜਿਹੜਾ ਕਹਿੰਦਾ ਸਰਬੱਤ ਭਲਾ। ਅਰਦਾਸ ਵਿੱਚ ਵੀ ਕਹਿੰਦਾ, ਉੱਦਾਂ ਵੀ ਕਹਿੰਦੀ। ਤੇ ਦੁਨੀਆ ਤੇ ਤੁਸੀਂ ਦੇਖਿਆ ਹੁਣ ਕਈ ਬਹੁਤ ਵਧੀਆ ਆਰਗੇਨਾਈਜੇਸ਼ਨ ਸੱਚ ਐਜ਼ ਖਾਲਸਾ ਏਡ, ਯੂਨਾਈਟਿਡ ਸਿੱਖਸ, ਮਿਡਲੈਂਡ ਸੇਵਾ, ਪਿੰਗਲਵਾੜੇ, ਬਹੁਤ ਦੁਨੀਆ ਤੇ ਹੁਣ ਫਰਮਾਨ ਹੋਏ ਆ। ਤਾਂ ਉੱਦਾਂ ਵੀ ਉਹ ਬਹੁਤ ਕੁਛ ਕਰਦੇ ਸੇਵਾ। ਸੋ ਤਿੰਨਾਂ ਦੀ ਸ੍ਰੀ ਨਾਨਕ ਦੇਵ ਜੀ ਦੀ ਮੇਨ ਚੀਜ਼ ਸੀ ਨਾਮ ਜਪੋ, ਕਿਰਤ ਕਰੋ ਤਾਂ ਵੰਡ ਛਕੋ। ਤਾਂ ਉਹ ਇਹ ਤਰੀਕੇ ਤੇ ਤਾਂ ਤੌਰ ਤੇ ਜਿੱਦਾਂ ਬੇਸਿਕਲੀ ਪੈਰ ਨਹੀਂ ਤਲਕ ਸਕਦਾ। ਤਾਂ ਮਤਲਬ ਇਹ ਵੀ ਹੈਗਾ, ਮੈਂ ਬੈਠਾ ਇੱਥੇ ਹੁਣ ਚੌਂਕੜੀ 'ਚ, ਇਹ ਵੀ ਇੱਕ ਲਫ਼ਜ਼ ਆਇਆ ਸੀਗਾ, ਯੂ ਕਾਂਟ ਲੂਜ਼ ਯੂਰ ਫੁਟਿੰਗ ਔਨ ਯੂਰ ਨੀਜ਼। ਸੋ ਜਿਹੜਾ ਬੰਦਾ ਬੈਠਾ ਚੌਂਕੜੀ ਦੇ ਵਿੱਚ ਬੈਠਾ ਆ, ਉਹ ਪੈਰ ਚਾਹੀਦਾ ਨਹੀਂ ਤਲਕਣਾ ਦੁਨੀਆ ਤੇ। ਸੋ ਹਿਊਮਿਲਿਟੀ, ਹੰਬਲਨੈਸ। ਤਾਂ ਅਸੀਂ ਆ ਜਿਹੜਾ ਕੈਰੈਕਟਰ ਬਣਾਇਆ, ਅਸੀਂ ਅੱਗੇ ਵੀ ਚੈਰਿਟੀ ਲਈ ਕੰਮ ਕੀਤਾ, ਕੈਰੈਕਟਰ ਬਣਾਇਆ। ਇਹ ਰੇਨਬੋ ਕੈਰੈਕਟਰ ਹੈਗਾ NHS ਦੇ ਨਾਲ, ਰੇਨਬੋ ਕੈਰੈਕਟਰ। ਸੋ ਇਹ ਕਿਉਂਗਾ ਟੀ ਸ਼ਰਟ ਬਣਾਈ ਸੀ, ਰੇਨਬੋ ਟੀ ਸ਼ਰਟ ਬਣਾਈ ਸੀਗੀ। ਸੋ ਮਤਲਬ ਇਹ ਸੀਗਾ, ਥੋੜਾ ਫਨ ਕੈਰੈਕਟਰ, you shouldn't take yourself so seriously। ਸੀਰੀਅਸ ਟੌਪਿਕ ਤੇ ਸੀਰੀਅਸ ਬੋਲੋ, ਉੱਦਾਂ ਹੱਸ ਮਖੌਲ। ਸੋ ਜਿਹੜੀ ਬੁੱਕ ਦੀ ਦੂਜੀ ਚੀਜ਼ ਹੈਗੀ ਆ, ਉਹ ਹੈਗੀ ਮਾਂ ਬੋਲੀ, ਪੰਜਾਬੀ ਬੋਲੀ। ਸੋ ਜਿਹੜੀ ਮੇਰੀ ਦਾਦੀ ਆ, ਉਹਨੂੰ ਮੈਂ ਡੈਡੀਕੇਟ ਕੀਤੀ ਸੀ ਪਹਿਲੀ, ਉਹਦੀ ਹੈਗੀ ਸੀ ਫੋਟੋ ਆ, ਬੀਬੀ ਕਰਤਾਰ ਕੌਰ ਜੀ। ਉਹਨੇ ਬਹੁਤ ਸੇਵਾ ਕੀਤੀ ਸੀ ਗੁਰਦੁਆਰੇ। ਸੋ ਜਦੋਂ ਅਸੀਂ ਪਹਿਲਾਂ ਗੁਰਦੁਆਰੇ ਗਏ ਸੀਗੇ ਸਟ੍ਰੈਫਰਡ ਰੋਡ, ਜਦੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਰੱਖੀ ਸੀਗੀ ਉੱਥੇ, ਆਈ ਥਿੰਕ ਮੈਂ 5-6 ਸਾਲਾਂ ਦਾ ਸੀਗਾ। ਤਾਂ ਉਸ ਟਾਈਮ ਤੋਂ ਫਿਰ ਬੀਬੀ ਜੀ ਦੇ ਨਾਲ ਜਾਂਦਾ ਸੀਗਾ। ਤਾਂ ਉਹ ਵੀ ਉਹਨੂੰ ਬਹੁਤ ਸਿੱਖਿਆ ਦਿੱਤੀ ਸੀ। ਤਾਂ ਮੇਨ ਇੱਕ ਚੀਜ਼ ਪੰਜਾਬੀ ਤੈਨੂੰ ਕਰਨੀ ਪੈਣੀ ਹੈ, ਪੜ੍ਹਨੀ ਪੈਣੀ ਹੈ। ਫਿਰ ਮੈਂ ਸੋਚਿਆ ਐਂਡ ਤੇ ਹੁਣ ਇਹਦਾ ਕੋਈ ਸਵਾਲ ਕਰੀਏ, ਤਾਂ ਫਿਰ O ਲੈਵਲ ਕੀਤਾ ਸੀਗਾ। ਤਾਂ ਲਿਖ ਸਕਦਾ, ਬੋਲ ਸਕਦਾ। ਪਰ ਮੇਨ ਚੀਜ਼ ਹੈ ਕਿ ਪੜ੍ਹ ਵੀ ਸਕਦਾ। ਪਰ ਮੇਨ ਚੀਜ਼ ਹੈਗੀ ਬੋਲਣ ਦੀ। ਮਾਂ ਬੋਲੀ, ਧਰਤੀ ਬੋਲੀ। ਬੀਬੀ ਕਹਿੰਦੀ ਸੀ ਜਦੋਂ ਇੰਡੀਆ ਸੀਗੇ, ਉਹਨੂੰ ਦੁਨੀਆ ਚਾਹੁੰਦੀ ਸੀ ਛਡਾ ਦਿਓ, ਬੋਲੀ ਛਡਾ ਦਿਓ। ਬਟ ਓਬਵੀਅਸਲੀ ਬੋਲੀ ਬਹੁਤ ਇੰਪੋਰਟੈਂਟ। ਬੋਲੀ ਭੁੱਲ ਜਾਵੇ ਤਾਂ ਸਾਡੀ ਕਲਚਰ ਸਾਰੀ ਚੱਲ ਗਈ। ਤਾਂ ਤੀਜੀ ਚੀਜ਼ ਹੈਗੀ ਆ ਜਿਹੜੀ ਮਿਊਜ਼ਿਕ ਆ। ਮਿਊਜ਼ਿਕ ਇਜ਼ ਡਿਬਿਊਸ਼ਨਰੀ ਹੈ। ਮਿਊਜ਼ਿਕ ਟੱਚਿਸ ਦ ਸੋਲ। ਇਹਦੇ ਬਾਰੇ ਮਿਊਜ਼ਿਕ ਤੇ ਜਿੱਦਾਂ ਬਹੁਤ ਇੰਪੋਰਟੈਂਟ ਆ। ਕਹਿੰਦੇ ਹੁੰਦੇ ਭੰਗੜਾ, ਕਹਿੰਦੇ ਹੁੰਦੇ ਆਹ ਗੀਤ, ਉਹ ਗੀਤ ਠੀਕ ਆ।
म्यूजिक सारी म्यूजिक आ हुण श्री बाणी भी आ श्री ग्रंथ साहिब जी ਉਹ ਸਾਰੀ म्यूजिक ਰਾਗਾਂ ਦੇ ਵਿੱਚ ਲਿਖੀ ਹੋਈ ਆ ਤਾਂ ਗਾਉਂਦੇ ਵੀ ਰਾਗਾਂ 'ਚ ਆ ਸੋ ਇਟਸ ਵੈਰੀ ਵੈਰੀ ਇੰਪੋਰਟੈਂਟ ਇਹ ਇੱਕ ਪਾਰਟ ਆ ਜਿਹੜਾ ਦੂਜਾ ਹੈਗਾ ਸਾਡੀ ਫੋਕ ਭੰਗੜਾ ਮਿਊਜ਼ਿਕ ਬੋਲੀਆਂ ਉਹ ਵੀ ਚੰਗੀਆਂ ਚੰਗੀਆਂ ਬੋਲੀਆਂ ਵੀ ਹੈਗੀਆਂ ਆ ਤਾਂ ਆਈ ਥਿੰਕ ਇਹ ਵੀ ਬਹੁਤ ਇੰਪੋਰਟੈਂਟ ਚੀਜ਼ ਹੈ ਤਾਂ ਉਹ ਦੂਜੀ ਚੀਜ਼ ਸੀਗੀ ਜਿੱਦਾਂ ਡੁੱਡਾ ਡੈਡੀਕੇਸ਼ਨ ਕੀਤਾ ਸੀਗਾ ਜਿਹੜੀ ਸਾਡੀ ਮਾਂ ਆ ਇਹ ਵੀ ਬਹੁਤ ਦਰਜਾ ਚਾਹੀਦਾ ਸਤਨਾਮ ਜਿਹੜੀ ਸਤਨਾਮ ਖੋ ਇਹ ਵੀ ਬਹੁਤ ਸੀਗੀ ਬੇਸਿਕਲੀ ਅਪਰੀਸ਼ੀਏਟਿਵ ਐਂਡ ਸਪੋਰਟ ਕਰ ਜਿਹੜੇ ਸੱਚ ਆ ਸੱਚ ਨੂੰ ਮੰਨਣਾ ਚਾਹੀਦਾ ਪਰ ਸੱਚ ਕਰਨਾ ਵੀ ਚਾਹੀਦਾ you know it's not to just believe the truth you should live the truth what is higher than the truth is truthful conduct ਬੋਲਣ ਤਾਂ ਬੰਦਾ ਜਿੰਨਾ ਮਰਜੀ ਬੋਲ ਲਵੇ ਪਰ ਤੁਸੀਂ ਕਰਨਾ ਕੀ ਆ an action is louder than word so ਇਹਦੇ ਤੁਸੀਂ ਇੱਕ ਵਾਰੀ ਲਿਖਿਓ ਜੀ ਮੈਂ I wanted to ask you, how come that you describe your book as a modern, practical self-help guide, right? So I wanted to speak about this description. You use the word modern and practical. So can you elaborate on that about the book? How have you made it modern? Are you suggesting some approaches, the advice that you're giving, or to the present young generation? What makes this guide modern and practical? Thank you. It's modern in the sense that it's right up to date. Such as I've studied obviously law. I've studied many other things, and I've studied a lot of philosophy. And practically, Sikh dharma, it's a practical religion, such as other religions as well. So I've studied it hard and in detail. And my philosophy has come up that everything should be simplified. The simpler, the better. Like water is simple; it flows without interruption, and that's how you should be. Flow like water. So one analogy was make it simple to appeal to the masses. This is in English because obviously English is, I didn't know it, but English is the second largest language in the world after Mandarin. So that's quite a lesson to learn. And the Sikhi Punjabi. So just on that note, this book is being translated in Punjabi for the world. So that is coming up as well. But I wanted to appeal to the masses and the future generations. When you go to the Gurdwara, you will find, or you tend to find, I've been to many here and abroad, India, I travel extensively. And you find that generation, not so much India, but here, between 20 and 40, they're missing completely. The young generation, they're getting dragged along or with their parents or grandparents. The older generation are going there and they've got used to it and they're from that culture. But the middle generation, maybe 20 to 40 or 15 to 35, 40, they're missing. And that's a big step. So what I'm proposing to do is team up with universities, societies, whether it's the Sikh society, other societies, can be the Krishna, other societies, Buddhism. And I'm looking to work with them to progress and get a better understanding. But what I would say, whether it's modern, it's completely fourth dimensional. So the idea is trying to simplify it. For example, you got in the Japji Sahib, Pavan Guru, Pani Pita, Mata, Tarta Mata. The understanding is that it's very straightforward. It is in the book. Everybody needs air. So that everybody's Guru is air. Pani Pita, they made it one Pita. So water, everybody requires water. Not this Pita is yours, that Pita is yours. Manu bo bada daja detaya tarti ma. Because you're born from the earth and you go back to the earth. You recycle, which is in the book. So it's simplified, but it's completely unorthodox. From a spiritual background, I've met many well-acclaimed saintly people, whether in Sikhi, for example, I've got one here who is in the book, and you will see in the middle, Baba Janjit Singh, and if you have got right next to him, you've got Professor Sahib Singh on this side, and I'm sure you do, he's a well-acclaimed writer of the Pothiyan of the Sikh Granth Sahib. So he's a very detailed people, very blessed people. So having read the Dasam Granth, Sri Granth Sahib, Var, Chope, Gurdas Devar, Bhai Gurdas Veer Devar, and many other sort of topics and conversations and had conversations. So I've tried to digest that information. And Paramatma di Kirpa dana, without that you can't do anything. Hence, we are sitting here
not on a chair, because the issue that you got, I found in the world, is kursi the power, kursi the chair. Everybody wants the chair, everybody wants the power, everybody wants the title, everybody wants to sit on the throne. And it's not the person, it's the chair. If somebody is a king, queen, it's the chair that is making the king, queen. And very rare do you get a king or queen of their own nature, or a prince. So that's why we chose to sit in Chaunkari, cross-legged. And we're sort of going back to basics. So there's many things like back to basics, Sikhi, many translations of the Bani going on now, which is absolutely brilliant. And it's being pushed in all spheres. And I've tried to make it modern in the sense of keep it simplified, keep it logical, and basically appeal and have humor in there. So there's a lot of humor in there as well. It's serious. Depending on one's understanding, it's deep. So you got Jatarat Gyan, and if your understanding is somewhat less, you might have Rochak or Pyanak Gyan, which is fear or the desire. ਜੀ ਮੈਂ ਸੌਰੀ ਤੁਹਾਨੂੰ ਵਿੱਚੋਂ ਰੋਕ ਰਹੀ ਹਾਂ। ਮੈਂ ਇੱਕ ਕੁਐਸਚਨ ਤੁਹਾਨੂੰ ਪੁੱਛਣਾ ਚਾਹੁੰਦੀ ਸੀ, ਜਿਹੜੀ ਬੁੱਕ ਤੁਸੀਂ ਲਿਖੀ ਹੈਗੀ ਆ, ਸੋ ਇਹਦੇ ਵਿੱਚ ਕਾਫੀ ਕੁਝ ਮੈਂਸ਼ਨ ਕੀਤਾ ਹੈਗਾ ਤੁਸੀਂ ਕਿ ਕਿਵੇਂ ਅਸੀਂ ਆਪਣੇ ਆਪ ਨੂੰ ਜਿਹੜਾ ਸਾਡਾ ਮਾਈਂਡ ਹੈਗਾ ਉਹ ਸੈੱਟ ਰੱਖਣਾ ਹੈਗਾ। ਸੋ ਗੁਰਬਾਣੀ ਦੇ ਆਧਾਰ ਤੇ ਕਾਫੀ ਚੀਜ਼ਾਂ ਤੁਸੀਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਸੋ ਸਾਡੇ ਜਿਹੜੇ ਵਿਊਅਰਸ ਇਸ ਟਾਈਮ ਤੁਹਾਨੂੰ ਵਾਚ ਕਰ ਰਹੇ ਆ, ਸੁਣ ਰਹੇ ਹੈਗੇ ਆ ਘਰ ਬੈਠੇ, ਉਹਨਾਂ ਨੂੰ ਤੁਸੀਂ ਕਿਵੇਂ ਕਿਸ ਤਰੀਕੇ ਨਾਲ ਐਕਸਪਲੇਨ ਕਰੋਗੇ ਕਿ ਜੇ ਉਹ ਕਿਵੇਂ ਚਾਹੁੰਦੇ ਆ ਕਿ ਅਸੀਂ ਇਸ ਬੁੱਕ ਨੂੰ ਸਾਨੂੰ ਬਾਏ ਕਰਨਾ ਚਾਹੀਦਾ, ਉਹਨਾਂ ਨੂੰ ਕਿਉਂ ਲੱਗੇ ਕਿ ਉਹਨਾਂ ਨੂੰ ਬਾਏ ਕਰਨਾ ਚਾਹੀਦਾ ਤੇ ਜ਼ਰੂਰ ਪੜ੍ਹਨਾ ਚਾਹੀਦਾ? ਅਜਿਹਾ ਇਸ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈਗਾ ਕਿ ਕੀ ਖਾਸ ਹੈਗਾ ਕਿ ਹਰ ਇੱਕ ਨੂੰ ਪੜ੍ਹਨਾ ਚਾਹੀਦਾ? Well, very good question, Panji. I think the main gist of it, it's a simple book. Yeah, it's only A5. 113 page, 13, and it's very simplified. And the reason they should buy it, or chaida ਇਹਨਾਂ ਨੂੰ ਪੜ੍ਹਨੀ, is because a introduction here to mind, body, spirit, kalo, and it's written in new wave, new concept, simplifying. ਸਿੱਖੀ ਦੀ ਵੀ ਉਸ ਤੋਂ ਬਹੁਤ ਬਚਿਆ, ਐਂਡ ਗੁਰਬਾਣੀ ਲਿਖੀ ਆ, ਜਪਜੀ ਸਾਹਿਬ ਦੇ ਵਿੱਚ ਬਹੁਤ ਐਮਫੈਸਿਸ ਆ, ਤਾਂ ਉਧਰ ਕ੍ਰਿਸਚੀਅਨਿਟੀ ਦੀ ਬਹੁਤ ਆ, ਕ੍ਰਾਈਸਟ ਦੀਆਂ ਵੀ ਚੀਜ਼ਾਂ ਲਿਖੀਆਂ, ਤਾਂ ਬੁੱਢਾ ਦੇ ਵੀ ਲਿਖੀਆਂ ਆ, ਕੰਪੈਸ਼ਨ, ਕਿਉਂਕਿ ਇਹ ਤਿੰਨ ਹੀ ਕੰਪੈਸ਼ਨ ਤੇ ਬੋਲਦੇ ਸੀਗੇ। ਸੋ ਇਟਸ ਜਿੰਨੇ ਇਹਦੇ ਰਿਵਿਊ ਤੁਸੀਂ ਪੜ੍ਹੋਗੇ, ਇੰਡੋਰਸਮੈਂਟ ਵੀ ਕਲਾਕਾਰ ਤੋਂ MD ਲੈ ਤੋਂ ਜਿਹੜੇ SAS ਆਫਿਸਰ ਆ, ਜਿਹੜੇ ਉੱਦਾਂ ਵੀ ਡਾਕਟਰ ਆ, ਨਰਸਿਸ ਆ, ਉਹਨਾਂ ਨੇ ਇੰਡੋਰਸ ਵੀ ਕੀਤੀ ਬੁੱਕ ਦੇ ਵਿੱਚ, ਇੰਡੋਰਸਮੈਂਟਸ ਆ। ਜਿਹੜਾ ਵੈਬਸਾਈਟ ਤੇ ਜਾਓਗੇ www.mumbles13.com, ਉੱਥੇ ਜਾਵੋ ਤਾਂ ਉੱਥੇ ਰਿਵਿਊਜ਼ 30 ਰਿਵਿਊਜ਼ already 10 ਵੀਕਾਂ ਦੇ ਵਿੱਚ। ਸੋ ਇਟਸ ਅਮੇਜ਼ਿੰਗ। ਉਹ ਰਿਵਿਊਜ਼ ਬਹੁਤ ਵਧੀਆ ਰਿਵਿਊਜ਼ ਆ। ਉਹ ਇੱਕ ਤਾਂ ਰਿਵਿਊ ਮੈਨੂੰ ਬਹੁਤ ਪਸੰਦ ਆਈ, ਉਹ ਕਹਿੰਦੇ ਕਨਵਰਸੇਸ਼ਨਲ, ਇੱਦਾਂ ਬੈਠੇ ਜਿੱਦਾਂ ਤੇਰੇ ਨਾਲ ਹੀ ਬੈਠੇ ਆ ਕਵਾਂ, ਅਸੀਂ ਇੱਦਾਂ ਗੱਲਾਂ ਕਰਦੇ ਹਾਂ। ਸੋ ਜਿਹੜੇ ਜਾਣਦੇ ਉਹ ਕਹਿੰਦੇ ਹੁਣ ਓਬਵੀਅਸਲੀ ਤੂੰ ਅੱਗੇ ਵੀ ਕਈ ਚੈਰਿਟੀਆਂ ਚੀਜ਼ਾਂ ਕੀਤਾ, ਆ ਵੀ ਹੁਣ ਕਰਦਾ, ਫਿਊਚਰ ਵੀ ਕਰੂੰਗਾ। ਤਾਂ ਹੁਣ ਮੈਂ ਕਹਿੰਦੇ ਸੀਗੇ ਬੁੱਕ ਦੇ ਮਤਲਬ ਇਹੀ ਆ, ਫੋਕਸ ਕਰਨ ਲਈ ਆ, ਇਟਸ ਐਨ ਇੰਟਰੋਡਕਸ਼ਨ। ਤਾਂ ਜਿਹੜਾ ਦੂਜਾ ਪਾਰਟ ਆ ਅਬਾਊਟ ਗੱਲਾਂ, about music, about life. For example, it's interactive. ਭੈਣ ਜੀ ਨੇ ਪੁੱਛਿਆ, why is interactive? ਮੈਂ ਮੇਰੀਆਂ 13-20 ਪਿਕਚਰਾਂ, my top 20 I've put in there. And obviously you've got one of my favorite ਸ਼ੋਲੇ. So ਮਤਲਬ ਇਹ ਸੀਗਾ, ਸ਼ੋਲੇ ਤਾਂ ਬਣਾ ਲਈ, ਤਾਂ ਹੁਣ ਭਟੂਰੇ ਕਦੋਂ ਬਣਾਉਣੇ ਆ? That's the second film. ਜੀ, ਸੋ ਬਹੁਤ ਵਧੀਆ ਤੁਸੀਂ ਐਕਸਪਲੇਨੇਸ਼ਨ ਦਿੱਤੀ ਹੈਗੀ ਹੈ। ਤੇ ਇਹਦੇ ਨਾਲ ਹੀ ਜਿਨ੍ਹਾਂ ਨੇ ਬਾਏ ਕਰਨਾ ਹੈਗਾ ਜਾਂ ਤੁਹਾਨੂੰ ਕੰਟੈਕਟ ਕਰਨਾ ਹੈਗਾ, ਸੋ ਕਿਸ ਤਰੀਕੇ ਨਾਲ ਇਸ ਬੁੱਕ ਨੂੰ ਬਾਏ ਕਰ ਸਕਦੇ ਆ? ਕਿਉਂਕਿ ਜਿਵੇਂ ਤੁਸੀਂ ਦੱਸਿਆ ਹੈਗਾ ਕਿ ਇੰਗਲਿਸ਼ ਦੇ ਵਿੱਚ ਤੁਸੀਂ ਲਿਖੀ ਹੈਗੀ ਆ, ਪੰਜਾਬੀ ਟ੍ਰਾਂਸਲੇਸ਼ਨ ਇਹਦੀ ਬਹੁਤ ਜਲਦ ਹੋਣੀ ਹੈਗੀ ਆ। ਸੋ ਉਹਦੇ ਬਾਰੇ ਵੀ ਤੁਸੀਂ ਦੱਸੋ ਕਿ ਉਹਦੇ ਤੇ ਕਿੰਨਾ ਟਾਈਮ ਲੱਗੇਗਾ ਤੇ ਇਸ ਬੁੱਕ ਨੂੰ ਬਾਏ ਕਰਨ ਵਾਸਤੇ ਕੀ ਕਰਨਾ ਪਏਗਾ? Yeah, our main focus ਹੈਗੀ English ਵਿੱਚ, because ਅਸੀਂ ਹੁਣੀ ਤਾਂ ਗੱਲ ਕੀਤੀ ਜਿਹੜੀ we are in the UK, English is the first language here, so we should be concentrating on that, and we should be educating the people to buy it. And you buy it on www.mumbles13.com website ਹੈ। ਉੱਥੇ ਤੁਸੀਂ it's through PayPal, ਸਾਰੇ ਜਿਹੜਾ ਮਰਜੀ ਕਾਰਡ ਯੂਜ਼ ਕਰ ਸਕਦੇ ਆ। And if ਤੁਸੀਂ bulk order ਕਰਨਾ ਇੱਕ ਤੁਸੀਂ ਉੱਥੇ buy ਕਰ ਸਕਦੇ ਆ। If you want to buy more, then you contact us on 07973 446668 or info@mumbles13.com, and then we can do a bulk order. And if you see abroad, it has gone to already Australia, India, America, Canada. It's on the way to Kenya, Sweden. So all to see some contact cardio, and we'll confirm the postage and take it from there. The reason being is complicated both on our website there, and that is why we have done it.
that way. ਜੀ So, ਗੁਰਪ੍ਰੀਤ ਬਹੁਤ ਹੈ ਯਾਰ। ਲਾਸਟ ਦੇ ਵਿੱਚ ਤੁਸੀਂ ਕੋਈ ਕੁਐਸਚਨ ਪੁੱਛਣਾ ਚਾਹੁੰਦੇ ਆ? Yes, definitely. मैं last ਦੇ ਵਿੱਚ ਇਹ ਪੁੱਛਣਾ ਚਾਹੁੰਦੀ ਹਾਂ that I can see from the website that there's so much to be said about this book, and it has philosophies from all around the world. Is there any possibility that in the future we'll have a much more elaborated or detailed version on the same concept, maybe? Letters, and it took 7 times. That was the idea, to write it in 49 hours. It took 47.5 hours. 7 din ਹੈਗੇ ਆ, 7 ਦਿਨਾਂ ਵਿੱਚ ਲਿਖੋ. So that was the idea. So this is just a brief version. In the future, we'll be looking to do other things, and possibly write or have a blog, depending on what the dunya, the requirement, need. So I think what I also wish to say is some support for some of the people that have really supported me in this. Jagdeep Maan, Sunny Manku, who designed this website, who designed everything, Eye Candy, Shingara, Coneo Radio, ਉਹਨੇ ਬਹੁਤ ਉਸਤਤ ਕੀਤੀ, ਬਹੁਤ ਸਾਡੀ help ਕੀਤੀ ਆ, Yogesh Garewal, Kalvinder Kaur of PR Creative Media, and not to forget, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਆ, ਉਹਦੀ main, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤਾ ਭਲਾ, is very, very important. So I think, and finally I would say, tan janaya jis prasad sab jagat taraya. ਉਹ ਦੁਨੀਆ ਤੇ ਕਹਿੰਦੇ ਹੁੰਦੇ ਹਿੰਦੂਆਂ ਦਾ ਪੀਰ, ਮੁਸਲਮਾਨਾਂ ਦਾ ਫਕੀਰ, ਪਰ ਗੁਰੂਆਂ ਦਾ, ਸਿੱਖਾਂ ਦਾ ਗੁਰੂ, and you must not forget him. So I think that one of the core focuses Japji Sahib. It explains everything. ਪਹਿਲੀ words from Paramatma, the Japji Sahib, and ਪੌੜੀਆਂ ਆ, and ਪੌੜੀਆਂ ਦਾ ਮਤਲਬ ਇਹ ਆ, ਇੱਕ ਪੌੜੀ ਚੜ੍ਹ ਕੇ ਦੂਜੀ, ਇਹ ਨਾ ਪੈਰ ਉੱਥੇ ਰੱਖ ਲਓ, ਪੌੜੀ ਚੜ੍ਹੋ ਦੂਜੀ, ਤੀਜੀ, ਚੌਥੀ, and it explains everything from Amrita Vela to how to go about it, and that's it. So suno, mano, and then nidasan, and you look to merge. It's all by grace, all by kirpa, all by Paramatma. All the sari Paramatma di cheez hai. We don't take any credit whatsoever in this. We're just the medium, the bamboo, the hollow tube, as Kabir would say. And I've got one surprise. May I continue with the surprise? ਜੀ ਬਿਲਕੁਲ। Yeah. So basically, live, I need to get up for this. Live, we've got the charity, Alistair. We want to present him. ਅਸੀਂ basically limited, ਮੈਂ ਇਹ ਕਹਿਣਾ ਸੀਗਾ ਇੱਕ ਗੱਲ, ਜਿਹੜੀ limited ਆ edition, ਇਹਦਾ ਮਤਲਬ ਮੈਨੂੰ ਦੁਨੀਆ ਨੂੰ ਸਮਝ ਨਹੀਂ ਲੱਗਦਾ, maybe might have got confused. This is a different version book. It's 4th dimensional. So limited edition is that the first 1001 copies, all the money, I'll say that again, 100% of all the money, £9.99 per book, is going to go to the charities. After that, all the profit is going to go. For the first 1001 books, which are limited edition, special, they are going, all the money, so that'll be £10,010 is going to the charities. And one of the main charities we're supporting is the Birmingham UHB. We've got Alistair McIntosh here. We're going to present him with the cheque for £1,001 live, in front of everybody. They cover QE, Sutton, Hope, Heartlands, and Solihull Hospital. So without further ado, can I go with drum roll to Tall Blasters, Gulshan Mal, 3 times, 3 different world record holders, over 50 years in the industry, #1 Toli in the world. Just like to present Alistair McIntosh from UHB, and the charity check is £1,001. Thank you, Alistair, for attending on this specific morning and for your time and your honour. We're honoured to give you this check. Thank you so much. Would you like to say some words to the worldwide audience? I would love to. Thank you so much. It's an absolute pleasure to be here this morning. On behalf of everyone across University Hospitals Birmingham, I'd like to thank you, Cam, and to thank the SIKH channel and the wider SIKH community for your fantastic support of what has been a really difficult time
across our 4 hospitals. The money that Mumbles13 has raised so far will help us to do even more to support our staff and our patients across our 4 hospitals. We have 22,000 members of staff, and we treat over 2 million patients a year across our 4 hospitals. That's amazing. And at this time, it's been a really difficult time with coronavirus for our staff. The emotional burden on them of treating patients with COVID-19 and seeing patients pass away has been really difficult. With the money that we've raised so far and with the money that you've donated today, we'll be able to support our staff further through a number of schemes for their own well-being, for their mental well-being, for their physical well-being across our hospitals. We set up well-being hubs for our staff to go to have a break during the day. They've got comfortable furniture, they've got food and drink and supplies for them, including toiletries. They can go and relax and take some space away from the ward. I think one of the main points that we did mention in the book and on the website, we are looking for the money to go somewhat towards the comfort packs for the workers and the iPads and any other vital things that you, HB, Justin feels fit. And we'd just like to mention that the book, Justin has read the book cover to cover, and it's all about being, well-being, oneness, and everybody coming together to support the NHS. Because at the end of the day, we can wear a costume, we can put some gloves on. It doesn't matter. The real heroes, superheroes, are the NHS workers. And there's at the back of the book is DNAS, which doctors, nurses, administrators, and support workers. That's an acronym. There's many acronyms in the book. So without further ado, I wish to thank the Sikh community, Raman, particularly Gurpreet, and not to mention Devinder Bal, who is the proprietor and owner of the SIKH channel. Thank you, Devinder. It's been a great honor. Vaheguru Ji Ka Khalsa, Vaheguru Ji Ki Fateh. I'm Prashant Mal, #1 Toli. ਜੀ ਸੋ ਬਹੁਤ ਧੰਨਵਾਦ ਹਰਕਮਲ ਸਿੰਘ ਪਤਾੜਾ ਜਿਨ੍ਹਾਂ ਨੇ ਬੁੱਕ ਲਿਖੀ ਹੈਗੀ ਆ ਮੰਬਲਸ 13। ਸੋ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਬੁੱਕ ਬਾਰੇ ਦੱਸਿਆ ਹੈਗਾ। ਸੋ ਸਾਨੂੰ ਸਾਰਿਆਂ ਨੂੰ ਇਹ ਬੁੱਕ ਪੜ੍ਹਨੀ ਚਾਹੀਦੀ ਕਿਉਂਕਿ ਇਹਦੇ ਵਿੱਚ ਜਿਹੜਾ ਮੈਟਰ ਹੈਗਾ ਉਹ ਬਹੁਤ ਵਧੀਆ ਹੈਗਾ ਤੇ ਇਹਦੇ ਨਾਲ ਹੀ ਇੱਕ ਬਹੁਤ ਵਧੀਆ ਗੱਲ ਇਹ ਹੈਗੀ ਕਿ ਉਹ NHS ਨੂੰ ਸਪੋਰਟ ਕਰ ਰਹੇ ਆ। ਸੋ ਗੁਰਪ੍ਰੀਤ ਲਾਸਟ ਦੇ ਵਿੱਚ 1 ਸੈਕਿੰਡ ਕੀ ਕਹਿਣਾ ਚਾਹੋਗੇ? ਰਮਨ ਅੱਜ ਮੈਂ ਇੱਕ ਬਹੁਤ ਇੰਪੋਰਟੈਂਟ ਅਨਾਉਂਸਮੈਂਟ ਕਰਨੀ ਸੀਗੀ ਜਿਹੜੇ ਹੁਣ ਟਾਈਮ ਤਾਂ ਸਮਾਪਤੀ ਵੱਲ ਵੱਧ ਚੱਲਿਆ ਬਟ ਸਾਰੀ ਜਿਹੜੀ ਸੰਗਤਾਂ ਸਾਨੂੰ ਦੇਖ ਰਹੀਆਂ ਨੇ ਉਹਨਾਂ ਸਾਰਿਆਂ ਦਾ ਥੈਂਕ ਯੂ ਬਣਦਾ ਹੈਗਾ ਆ। ਉਹਨਾਂ ਨੇ ਹਮੇਸ਼ਾ ਸਾਨੂੰ ਸਪੋਰਟ ਕੀਤੀ ਹੈ ਲੇਕਿਨ ਇਸ ਸਾਲ 11 ਸਾਲ ਬਾਅਦ ਸਿੱਖ ਚੈਨਲ 2009 ਚ ਜਦੋਂ ਆਇਆ ਸੀਗਾ ਐਗਜ਼ਿਸਟੈਂਸ ਦੇ ਵਿੱਚ 11 ਸਾਲ ਬਾਅਦ ਰਮਨ ਅੱਜ ਅਸੀਂ ਪ੍ਰਾਊਡਲੀ ਕਹਿ ਸਕਦੇ ਹਾਂ ਕਿ YouTube ਦੇ ਉੱਤੇ ਸਾਡੇ 25 ਮਿਲੀਅਨ not 1 not 2 25 ਮਿਲੀਅਨ ਤੋਂ ਵੀ ਜ਼ਿਆਦਾ ਜਿਹੜੇ ਆ ਸਾਡੇ ਵਿਊਅਰਸ਼ਿਪ ਸਾਡੇ ਅਫੀਸ਼ੀਅਲ YouTube ਚੈਨਲ ਤੇ ਹੋ ਗਈ ਆ ਐਂਡ ਉਹ ਸਿਰਫ ਔਰ ਸਿਰਫ ਜਿਹੜੇ ਸਾਡੀ ਸੰਗਤਾਂ ਨੇ ਉਹਨਾਂ ਦੇ ਸਪੋਰਟ ਸਦਕਾ ਹੀ ਹੋ ਸਕਿਆ ਹੈਗਾ। ਅੱਜ ਇਸ ਵਾਰੀ ਜਦੋਂ ਆਪਾਂ ਸਾਡਾ 11ਵਾਂ ਸਾਲ ਮਨਾ ਰਹੇ ਹੈਗੇ ਆ ਇਹਦੇ ਨਾਲ ਨਾਲ ਇਹ ਬਹੁਤ ਖੁਸ਼ੀ ਦੀ ਗੱਲ ਆ ਕਿ ਆਲ ਓਵਰ ਦਾ ਵਰਲਡ ਗਲੋਬਲੀ ਸਾਨੂੰ 25 ਮਿਲੀਅਨ ਜਿਹੜੇ ਨੇ ਲੋਕ YouTube ਤੇ ਸਾਨੂੰ ਦੇਖਦੇ ਹੈਗੇ ਨੇ ਸਾਨੂੰ ਇੰਨਾ ਅਪਰੀਸ਼ੀਏਟ ਕਰਦੇ ਹੈਗੇ ਨੇ ਸਾਡੇ ਕੰਟੈਂਟ ਨੂੰ ਤੇ ਹਮੇਸ਼ਾ ਹੀ ਸਾਨੂੰ ਬਹੁਤ ਵਧੀਆ ਸਪੋਰਟ ਮਿਲਿਆ ਹੈਗਾ ਤੇ ਜਿੰਨੇ ਵੀ ਲੋਕ ਹੁਣ ਸਾਨੂੰ ਦੇਖ ਰਹੇ ਆ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗੀ ਜੇ ਤੁਸੀਂ ਆਲਰੇਡੀ ਸਿੱਖ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹੁਣੇ ਜਾ ਕੇ ਪਲੀਜ਼ ਸਾਨੂੰ ਸਬਸਕ੍ਰਾਈਬ ਕਰੋ ਨੋਟੀਫਿਕੇਸ਼ਨ ਦੇ ਵਾਸਤੇ ਬੈਲ ਆਈਕਨ ਵੀ ਪਲੀਜ਼ ਪ੍ਰੈਸ ਕਰੋ ਤਾਂ ਕਿ ਜਦੋਂ ਵੀ ਸਿੱਖ ਚੈਨਲ ਨਿਊ ਵੀਡੀਓ ਅਪਲੋਡ ਕਰਦਾ ਆ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਪਤਾ ਚੱਲੇ ਨੋਟੀਫਿਕੇਸ਼ਨ ਦੇ ਰਾਹੀਂ ਅੱਜ ਹੀ ਸਬਸਕ੍ਰਾਈਬ ਕਰੋ। ਅਸੀਂ ਪ੍ਰੋਮਿਸ ਕਰਦੇ ਹੈਗੇ ਆ ਸਿੱਖ ਚੈਨਲ ਦੀ ਟੀਮ ਵੱਲੋਂ ਕਿ ਅਸੀਂ ਤੁਹਾਨੂੰ ਕਦੀ ਵੀ ਲੈਟ ਡਾਊਨ ਨਹੀਂ ਕਰਾਂਗੇ। ਸਿੱਖ ਚੈਨਲ ਹਮੇਸ਼ਾ ਹੀ ਜਿੰਨੇ ਵੀ ਇਸ਼ੂਜ਼ ਹੁੰਦੇ ਨੇ ਸਾਰੇ ਇਸ਼ੂਜ਼ ਦੇ ਨਾਲ ਸਭ ਤੋਂ ਪਹਿਲਾਂ ਜਿਹੜਾ ਆ ਰਿਪੋਰਟ ਕਰਦਾ ਹੈਗਾ। ਅਸੀਂ ਹਮੇਸ਼ਾ ਆਪਣੀ ਅਨਬਾਇਸ ਜਿਹੜੇ ਨੇ ਰਿਪੋਰਟਿੰਗ ਕੀਤੀ ਆ ਵਿਊਜ਼ ਦਿੱਤੇ ਹੈਗੇ ਆ ਤੇ ਅੱਗੇ ਵੀ ਸਾਡੀ ਇਹੀ ਉਮੀਦ ਰਹਿਣੀ ਆ ਕਿ ਇੱਦਾਂ ਹੀ ਅਸੀਂ ਚੰਗਾ ਕੰਟੈਂਟ ਬਣਾ ਕੇ ਸਾਡੇ ਜਿਹੜੇ ਵਿਊਅਰਸ ਨੇ ਉਹਨਾਂ ਨੂੰ ਸਰਵ ਕਰਦੇ ਰਹੀਏ। ਅੱਜ ਹੀ ਜਾ ਕੇ ਸਿੱਖ ਚੈਨਲ ਦਾ ਅਫੀਸ਼ੀਅਲ YouTube ਪੇਜ ਸਬਸਕ੍ਰਾਈਬ ਕਰੋ। 11ਵਾਂ ਸਾਲ ਹੋਇਆ ਤੇ 25 ਮਿਲੀਅਨ ਵਿਊਜ਼ ਦੇ ਨੇ ਸਾਨੂੰ ਮਿਲੇ ਹੈਗੇ ਨੇ ਤੇ ਇਹੀ ਉਮੀਦ ਹੈ ਕਿ ਜਦੋਂ ਨੈਕਸਟ 11 ਇਅਰਸ ਦੇ ਵਿੱਚ ਸਾਡੇ 50 ਮਿਲੀਅਨ ਤੋਂ ਵੀ ਜ਼ਿਆਦਾ ਵਿਊਜ਼ ਹੋਣਗੇ। ਤੁਸੀਂ ਕੀ ਕਹਿਣਾ ਚਾਹੋਗੇ ਰਮਨ? ਬਿਲਕੁਲ
ਗੁਰਪ੍ਰੀਤ ਬਹੁਤ ਸੋਹਣੀ ਗੱਲ ਕਹੀ ਕਿ ਸਿੱਖ ਚੈਨਲ ਸਿੱਖਾਂ ਦਾ ਪਹਿਲਾ ਚੈਨਲ ਪੂਰੀ ਦੁਨੀਆ ਦੇ ਵਿੱਚ ਜਿਹੜੀ ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈਗਾ। ਸੋ ਬਹੁਤ ਵਧੀਆ ਵਧੀਆ ਪ੍ਰੋਗਰਾਮ ਅਸੀਂ ਤੁਹਾਡੇ ਲਈ ਲੈ ਕੇ ਆਉਣੇ ਆ। ਸੋ ਸਾਨੂੰ ਤੁਸੀਂ ਸਪੋਰਟ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਜਿਵੇਂ ਗੁਰਪ੍ਰੀਤ ਨੇ ਦੱਸਿਆ ਹੈਗਾ। ਸੋ ਇਹੀ ਸਾਡੇ ਜਿਵੇਂ ਅਸੀਂ ਕਹਿੰਦੇ ਹੈਗੇ ਕਿ 25 ਮਿਲੀਅਨ ਹੋਏ ਹੈਗੇ ਆ। ਸੋ ਆਉਣ ਵਾਲੇ 2-4 ਸਾਲਾਂ 'ਚ 50 ਮਿਲੀਅਨ, ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਅਸੀਂ ਉਸ ਤੋਂ ਵੀ ਜ਼ਿਆਦਾ ਅਸੀਂ ਜਿਹੜੇ ਕਿ ਸਬਸਕ੍ਰਾਈਬਰ ਸਾਡੇ ਇਸ ਟਾਈਮ ਬਹੁਤ ਘੱਟ ਨੇ। ਸੋ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਸੀਂ ਆਪਣੇ ਸਿੱਖ ਚੈਨਲ ਨੂੰ ਸਪੋਰਟ ਕਰ ਸਕੋ। ਹਮੇਸ਼ਾ ਜਦੋਂ ਕੋਈ ਵੀ ਨਵੀਂ ਵੀਡੀਓ ਆਉਂਦੀ ਹੈਗੀ ਆ, ਉਸ ਤੋਂ ਪਹਿਲਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਉਹਦਾ ਆਵੇ। ਸੋ ਇਹਦੇ ਲਈ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। ਸੋ ਇਹਦੇ ਨਾਲ ਤੁਹਾਡਾ ਅਸੀਂ ਬਹੁਤ ਧੰਨਵਾਦ ਕਰਦੇ ਆ। ਅੱਜ ਦੇ ਲਾਈਵ ਸ਼ੋਅ ਦੇ ਵਿੱਚ ਤੁਸੀਂ ਸਾਨੂੰ ਵਾਚ ਕੀਤਾ ਹੈਗਾ ਤੇ ਨਾਲ ਸਾਨੂੰ ਸਪੋਰਟ ਵੀ ਕਰ ਰਹੇ ਹੋ। ਤੇ ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਕੋਈ ਵੀ ਪ੍ਰੋਗਰਾਮ ਕਰਦੇ ਹੋਏ ਗਲਤੀ ਹੋਵੇ ਤਾਂ ਮਾਫ ਕਰ ਦੇਣਾ। ਸੋ ਇੱਥੇ ਹੀ ਗੁਰਪ੍ਰੀਤ ਫਤਿਹ ਬੁਲਾਉਣੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।